जगमोहन सिंह पट्टी एडवोकेट यूट्यूब चैनल अज तुहाडे वास्ते जिहड़ी बेअदबियां दा सिलसिला है वह थम्मन दा नां नहीं लै रहा ते उस दे उत्ते थम्मी लाण लई की हो रहा है। आ देखो कारां भज्जियां जा रहीआं ने, किधर नूं भज्जियां जा रहीआं, इन्हां नूं साह चढ़िया होया, साह कित्थे चढ़िया होया, कोई पता नहीं किसे नूं की चढ़िया होया, अगों किसे ने मिलना कि नहीं मिलना। ये सड़क जांदी है पंजाब सिविल सैक्रटेरिएट नूं, जिथों पंजाब सरकार चलती है, तो पंजाब विधानसभा जिहड़ी है विधान घाड़नी दे तौर दे उत्ते इत्थे कानून बनाती है, तो कानून या तो इन्हां नूं 117 साढ़े MLA साहबान ने वो इस चीज़ ते सोचते नहीं, तवज्जो नहीं दिंदे, कानून नहीं बनाना चाहते या की नहीं करना चाहते, या ये जिहड़ियां बेअदबियां दा सिलसिला उन्हां उत्ते नत्थ क्यों नहीं पाना चाहते, ये चीज़ के उत्ते जिहड़ी है असी करदे आं विचार। और तुहानू इह वी दस्सिया जाएगा नालों नाल भी ये किवें ते किस हिसाब नाल ये जिहड़ी है ये चीज़ चलनी चाहीदी है, ते ये विचार ताजी ताजी जिहड़ी है ये अज विशा बनी हुई है। विशा किदा बनी हुई है, जलंधर दे फिलौर दे कोल एक पिंड जिथे के एक सोजी वाले बंदियां ने कुछ ही हरकत की है, उस हरकत नूं जिहड़ा उहदे उत्ते विचार तुहाडे सामने करदे आं नालों नाल। ते सत श्री अकाल भैन जी। सत श्री अकाल जी। सिख धर्म दे नाल जो बेअदबियां दा सिलसिला दोबारा शुरू हो गया, पहले भी ये चीज़ चली सी, कुछ देर लई विचों रुक भी सी, ते हुण इह सिलसिला जिहड़ा हैगा फिर शुरू किया जा रहा हैगा कि गुरु साहब की हजूरी दे विच गुटका खा के थुक्या गया हैगा, पन्नियां दी बेअदबी की जाती हैगी है, शराब पीती जाती हैगी है, या उन्हां दे जिहड़े वस्त्र हैगे आ उन्हां नूं जिहड़ा हैगा उल्टा पुल्टा किया जाता है। इन्ना सब कुछ होण दे उत्ते जदों मुलजिम फड़िया गया, जिस बंदे नूं सिखां ने पकड़ लिया कि जी ये बंदियां ने बेअदबी की हैगी है, तो फिर उन्हां नूं पुलिस दे हवाले कर दिता जाता है। पर उस तो बाद नतीजा की हुंदा हैगा कि उन्होंने उत्ते एक छोटिया जी धारावान लगा के केस पा दिता जाता है, जिहड़ा कि बहुत साल चलता रहिंदा है, गल दब जाती हैगी है, तो केस चलते चलते ही जिहड़ी सज़ा उन्होंने हुंदी है वह सज़ा उन्होंने पूरी कर ली हुंदी है, तो जो फैसला हुंदा तो उन्होंने रिहा कर दिता जाता है, जिहड़ी कि बहुत गलत चीज़ हैगी है। जे असी इन्हां सिलसिलों नूं रोकना चाहते हैं, जे असी इस बेअदबी नूं रोकना चाहते हैं, तो फिर सानू ये सख्त कानून बनाने पैणगे। सरकार नूं चाहिए कि ये सख्त कानून बनावे, जिदा साउदी दे विच तुसी जाके कदी देखो, किसी भी दुबई दे विच चले जाओ, किसी भी औरत वाल अगर तुसी अख चक के देख लैंदे हो या गलती नाल भी तुसी उहदी फोटो क्लिक कर लै जांदे हैगे हो, तो तुहानू उस वेले तुहाडा जुर्म साबित हुंदे सार तुहानू नाल दी नाल पनिशमेंट दे दित्ती जांदी है, तुहानू गन शॉट कर दिता जाता है, मार दिता जाता उस वेले कि जी तुसीं इह गलती कीती है तो हुण तुहाडी जिंदगी खत्म। इस तरह इत्थे भी ये चीज़ होनी चाहिए है कि अगर मुलजिम पकड़िया गया हैगा जिन्हें जुर्म किया साबित हो गया हैगा तो नाल दी नाल ही पनिशमेंट होनी चाहिए है, फास्ट ट्रैक कोर्ट्स होनिया चाहिए ने जिहड़ियां दो या तीन पेशियां दे विच फैसला कर दे। पर साडा कानून की हैगा कि सालों साल केस चलते रहिंदे ने, मुजलिम बेल दे उत्ते बाहर आ जाते हैं, बाहर आके वो फिर अपन घिनौनिया करतूत करते हैं, इन चीज़ों साबित करने लिए असी कई बार देखा है कि केसा दे विच जिहड़ा हैगा गवाह नूं इन्ना परेशान कर दिता जाता है कि वह एंड दे आके कह दिंदा कि जी मैं गवाही नहीं देना चाहता। फैसले जिहड़े हुंदे ने वो इस तरह के हुंदे हैगे ने कि मुलजिम पहले भी बाहर हुंदा ते बाद च भी बाहर ही रह जाता है, गल आई गई हो जाती है क्योंकि सालों साल ये चीज़ा चलदिया रहिंदियां हैगियां, जबकि चाहिदा साडी सरकार नूं इह वै कि जदों हुण ये चीज़ साबित होगी, मौके ते बंदा पकड़िया गया हैगा, CCTV कैमरिया ने इस चीज़ नूं रिकॉर्ड कर लिया हैगा, तो क्यों नहीं उन्हां बंदियां नूं तुसीं इमीजिएटली जिहड़ी हैगी है तुसीं उन्हां नूं सज़ाए मौत दो, ताकि बाकियां नूं जिहड़ा हैगा इस चीज़ के लिए ताकीद हो जाए कि असी जे इस तरह का कोई जुर्म किया या असी इस बारे सोचा भी तो सानू अपनी मौत के बारे पहले सोच लेना चाहिए है। कुछ चीज़ा जिन्हां दे लई कानून सख्त होने चाहिए हैगे ने, जिस तरह के बेअदबी के मामले हैगे ने, धर्म का मामला बेअदबी का मामला हैगा,
ਇਹਦੇ ਵਿੱਚ ਕਾਨੂੰਨ ਬੜੇ ਸਖ਼ਤ ਹੋਣੇ ਚਾਹੀਦੇ ਨੇ, ਰੇਪ ਕੇਸਿਸ ਦੇ ਵਿੱਚ ਕਾਨੂੰਨ ਬੜੇ ਸਖ਼ਤ ਹੋਣੇ ਚਾਹੀਦੇ ਹੈਗੇ ਨੇ। ਜਦੋਂ ਇਹ ਚੀਜ਼ਾਂ ਸਾਬਤ ਹੋ ਜਾਂਦੀਆਂ ਨੇ ਸਾਨੂੰ ਪਤਾ ਲੱਗ ਜਾਂਦਾ ਹੈਗਾ। ਮੈਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਜਦੋਂ ਸਾਡੇ ਕਾਨੂੰਨ ਦੇ ਵਿੱਚ ਇਹ ਕਿਹਾ ਜਾਂਦਾ ਕਿ ਜੀ ਇਹ ਬੱਚਾ ਨਾਬਾਲਗ ਹੈਗਾ ਅਤੇ ਇਹਨੂੰ ਬਾਲ ਸੁਧਾਰ ਘਰ ਦੇ ਵਿੱਚ ਭੇਜਿਆ ਜਾ ਸਕਦਾ ਪਰ ਪਨਿਸ਼ ਨਹੀਂ ਕੀਤਾ ਜਾ ਸਕਦਾ। ਕੋਈ ਇਹ ਨਹੀਂ ਸੋਚਦਾ ਕਿ ਉਹ ਜਿਹੜਾ ਨਾਬਾਲਗ ਬੱਚਾ ਹੈਗਾ ਉਹ ਰੇਪ ਕਰਨ ਦੇ ਕਾਬਿਲ ਹੈਗਾ। ਉਹ ਉਸ ਕੁੜੀ ਦੇ ਨਾਲ ਉਨਾ ਬੁਰਾ ਸਲੂਕ ਜੋ ਕੁਛ ਹੋਇਆ ਸਭ ਨੂੰ ਪਤਾ ਹੈ ਕਿ ਜੀ ਕਿਸ ਤਰ੍ਹਾਂ ਕੀ ਯੂਜ਼ ਕੀਤੀਆਂ ਗਈਆਂ ਚੀਜ਼ਾਂ, ਕਿਸ ਤਰ੍ਹਾਂ ਉਹਨਾਂ ਦੇ ਨਾਲ ਕਿੰਨੀ ਬੁਰੀ ਤਰੀਕੇ ਉਹਨਾਂ ਨੂੰ ਪ੍ਰਤਾੜਿਤ ਕੀਤਾ ਗਿਆ ਹੈਗਾ, ਰੋਡ ਦਾ ਯੂਜ਼ ਕੀਤਾ ਗਿਆ, ਬੋਤਲਾਂ ਸਿਗਰਟਾਂ ਦੇ ਯੂਜ਼ ਕੀਤੇ ਜਾਂਦੇ ਨੇ, ਗੈਂਗ ਰੇਪਸ ਹੁੰਦੇ ਨੇ। ਜਿਹੜੇ ਬੰਦੇ ਇਹ ਚੀਜ਼ਾਂ ਕਰਨ ਦੇ ਕਾਬਲ ਹੈਗੇ ਆ, ਜਿਨ੍ਹਾਂ ਦੀ ਮਾਨਸਿਕਤਾ ਇੱਦਾਂ ਦੀ ਹੈਗੀ ਹੈ, ਕੀ ਤੁਹਾਨੂੰ ਲੱਗਦਾ ਹੈਗਾ ਕਿ ਉਹ ਬਾਲ ਸੁਧਾਰ ਘਰ ਦੇ ਵਿੱਚ ਸੁਧਰ ਸਕਦੇ ਨੇ? ਜੇ ਉਹ ਬੰਦਾ ਕ੍ਰਾਈਮ ਕਰਨ ਦੇ ਕਾਬਲ ਹੈਗਾ ਤਾਂ ਉਹਨੂੰ ਸਜ਼ਾ ਦੇ ਵੀ ਕਾਬਲ ਹੋਣਾ ਚਾਹੀਦਾ ਹੈਗਾ। ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿ ਜੀ ਜਿਹੜਾ ਮੁਜਰਿਮ ਹੈਗਾ ਅਸੀਂ ਉਹਦੀ ਮੁਜਰਿਮ ਨੂੰ ਉਸ ਚੀਜ਼ ਨੂੰ ਵਧਾਵਾ ਦਿੰਦੇ ਹੈਗੇ ਹਾਂ ਅਗਰ ਅਸੀਂ ਉਹਨੂੰ ਪਨਿਸ਼ ਨਹੀਂ ਕਰਦੇ। ਬਾਕੀਆਂ ਦੀ ਸੋਚ ਨੂੰ ਵੀ ਜਿਹੜੇ ਗੰਦੀ ਸੋਚ ਦੇ ਮਾਲਕ ਹੈਗੇ ਨੇ ਅਸੀਂ ਉਹਨਾਂ ਨੂੰ ਵੀ ਇਸ ਚੀਜ਼ ਲਈ ਵਧਾਵਾ ਦਿੰਦੇ ਹੈਗੇ ਹਾਂ ਕਿ ਜੀ ਛੋਟੀ ਉਮਰ ਦਾ ਉਹ ਫਾਇਦਾ ਉਠਾ ਸਕਦੇ ਹੈਗੇ ਨੇ। ਜਦਕਿ ਚਾਹੀਦਾ ਸਾਨੂੰ ਇਹ ਹੈਗਾ ਕਿ ਜਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਇੱਦਾਂ ਦੇ ਭਿਆਨਕ ਜਿਸ ਤਰ੍ਹਾਂ ਕਹਿ ਲਓ ਕ੍ਰਾਈਮ ਹੁੰਦੇ ਹੈਗੇ ਨੇ ਕਿ ਕਿਸੇ ਵੀ ਧਰਮ ਦੀ ਬੇਅਦਬੀ ਕੀਤੀ ਜਾਂਦੀ ਹੈ, ਖਾਸ ਕਰਕੇ ਅੱਜ ਕੱਲ੍ਹ ਮੈਂ ਦੇਖਦੀ ਹਾਂ ਕਿ ਪੰਜਾਬ ਦੇ ਵਿੱਚ ਸਿੱਖ ਧਰਮ ਦੀ ਸਭ ਤੋਂ ਜ਼ਿਆਦਾ ਬੇਅਦਬੀ, ਜਿਸ ਧਰਮ ਨੇ ਕੈਨੇਡਾ ਦੇ ਵਿੱਚ, ਅਮੈਰੀਕਾ ਦੇ ਵਿੱਚ, ਸਭ ਜਗ੍ਹਾ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਨਾਮ ਕਮਾਇਆ, ਸੇਵਾਦਾਰੀ ਦੇ ਤੌਰ 'ਤੇ ਨਾਮ ਕਮਾਇਆ ਹੈਗਾ, ਜਿਸ ਧਰਮ ਨੂੰ ਸਾਰੀ ਵਰਲਡ ਦੇ ਵਿੱਚ ਸਤਿਕਾਰ ਮਿਲ ਰਿਹਾ ਹੈਗਾ, ਕੀ ਗੱਲ ਆਪਣਾ ਘਰ ਪੰਜਾਬ ਦੇ ਵਿੱਚ ਉੱਥੇ ਉਹਨਾਂ ਦੇ ਗੁਰੂ ਸਾਹਿਬਾਨ ਸੁਰੱਖਿਅਤ ਨਹੀਂ ਹੈਗੇ? ਸ਼ਰਮ ਦੀ ਗੱਲ ਹੈਗੀ ਹੈ ਉਹਨਾਂ ਵਾਸਤੇ ਵੀ ਜਿਹੜੇ ਇਸ ਚੀਜ਼ ਨੂੰ ਕਰਦੇ ਪਏ ਨੇ, ਉਹਨਾਂ ਵਾਸਤੇ ਵੀ ਜਿਹੜੇ ਇਸ ਚੀਜ਼ ਨੂੰ ਕਰਵਾਉਂਦੇ ਪਏ ਨੇ, ਅਤੇ ਉਹਨਾਂ ਵਾਸਤੇ ਵੀ ਕਿ ਜਿਨ੍ਹਾਂ ਦੇ ਨਾਲ ਇਹ ਚੀਜ਼ ਹੁੰਦੀ ਪਈ ਹੈ। ਇਸ ਕ੍ਰਾਈਮ ਨੂੰ ਰੋਕਣ ਦੇ ਲਈ ਸਾਨੂੰ ਸਖ਼ਤ ਤੋਂ ਸਖ਼ਤ ਕਦਮ ਚੱਕਣੇ ਚਾਹੀਦੇ ਨੇ, ਸਰਕਾਰ ਨੂੰ ਸਖ਼ਤ ਕਾਨੂੰਨ ਬਣਾਉਣੇ ਚਾਹੀਦੇ ਹੈਗੇ ਨੇ ਤਾਂ ਕਿ ਇਹਨਾਂ ਬੇਅਦਬੀਆਂ ਨੂੰ ਰੋਕਿਆ ਜਾਵੇ, ਕਿਉਂਕਿ ਜਿਹੜਾ ਧਰਮ ਸਾਨੂੰ ਸਾਰੀ ਦੁਨੀਆ ਦੇ ਵਿੱਚ ਪਾਪੂਲਰ ਕਰ ਰਿਹਾ ਹੈਗਾ, ਚਾਹੇ ਉਹ ਸਾਡਾ ਗਿੱਧਾ ਭੰਗੜਾ ਹੋਵੇ, ਚਾਹੇ ਉਹ ਸਾਡੇ ਸਿੱਖਾਂ ਦੀ ਦਸਤਾਰ ਹੋਵੇ, ਚਾਹੇ ਉਹ ਜਿਹੜਾ ਹੈਗਾ ਸਾਡਾ ਖਾਣ ਪੀਣ ਲੰਗਰ ਦੀ ਸੇਵਾ ਹੋਵੇ, ਅਤੇ ਇਹਨਾਂ ਚੀਜ਼ਾਂ ਦੇ ਕਰਕੇ ਜਦੋਂ ਅਸੀਂ ਵਰਲਡ ਫੇਮਸ ਹੋ ਰਹੇ ਹੈਗੇ ਹਾਂ, ਜਿੱਥੇ ਕੋਈ ਵੀ ਸੇਵਾ ਲਈ ਨਹੀਂ ਪਹੁੰਚਿਆ ਉੱਥੇ ਸਿੱਖ ਧਰਮ ਹਮੇਸ਼ਾ ਜਾ ਕੇ ਸੇਵਾ ਕਰਦਾ ਰਿਹਾ ਹੈਗਾ। ਕਰਨ ਵਾਲਿਆਂ ਨੂੰ ਵੀ ਇਸ ਚੀਜ਼ ਦੀ ਸ਼ਰਮ ਹੋਣੀ ਚਾਹੀਦੀ ਹੈਗੀ ਹੈ ਕਿ ਜਦੋਂ ਜਿਹੜਾ ਹੈਗਾ ਲੋਕਡਾਊਨ ਦੇ ਵਿੱਚ ਤੁਹਾਨੂੰ ਕਿਸੇ ਨੇ ਨਹੀਂ ਪੁੱਛਿਆ, ਉਦੋਂ ਸਿੱਖਾਂ ਨੇ ਆ ਕੇ ਘਰਾਂ ਦੇ ਵਿੱਚ ਰੋਟੀਆਂ ਵੰਡੀਆਂ ਸੀਗੀਆਂ, ਤੁਹਾਡੇ ਬੱਚਿਆਂ ਦੇ ਲਈ ਜ਼ਰੂਰੀ ਵਸਤਾਂ ਦਿੱਤੀਆਂ ਸੀਗੀਆਂ, ਤੁਹਾਡੀ ਹਰ ਪ੍ਰਕਾਰ ਮਦਦ ਕੀਤੀ ਸੀਗੀ। ਕੇਦਾਰਨਾਥ ਦੇ ਵਿੱਚ ਸੇਵਾ ਕਰਨ ਦੇ ਲਈ ਸਭ ਤੋਂ ਪਹਿਲੇ ਸਿੱਖ ਧਰਮ ਪਹੁੰਚਿਆ ਸੀਗਾ, ਸੁਨਾਮੀ ਆਈ ਸਭ ਤੋਂ ਪਹਿਲੇ ਸਿੱਖ ਅੱਗੇ ਹੋਏ ਸੀਗੇ। ਜਦੋਂ ਵੀ ਹੜ੍ਹ ਜਾਂ ਕੋਈ ਵੀ ਜਿਹੜੀ ਹੈਗੀ ਹੈ ਕੁਦਰਤੀ ਵਿਆਪਦਾ ਆਉਂਦੀ ਹੈਗੀ ਹੈ ਅਤੇ ਸਿੱਖ ਧਰਮ ਸਭ ਤੋਂ ਅੱਗੇ ਹੋ ਕੇ ਸੇਵਾ ਕਰਦਾ। ਦਰਬਾਰ ਸਾਹਿਬ ਦੇ ਵਿੱਚ ਹਰ ਧਰਮ ਦੇ ਬੰਦੇ ਦੇ ਲਈ ਲੰਗਰ ਪਾਣੀ ਦੇ ਲਈ ਦਰਵਾਜ਼ੇ ਖੁੱਲ੍ਹੇ ਹੈਗੇ ਨੇ, ਇੰਨਾ ਖਾਣਾ ਪੱਕਦਾ ਹੈਗਾ, ਹਰ ਬੰਦਾ ਪੇਟ ਭਰ ਕੇ ਉੱਥੋਂ ਖਾਂਦਾ ਹੈਗਾ ਹੈਗਾ 2 ਲੱਖ ਦੇ ਕਰੀਬ ਬੰਦਾ ਜਿਹੜਾ ਹੈਗਾ ਉੱਥੇ ਲੰਗਰ ਛਕਦਾ ਹੈਗਾ। ਅਤੇ ਜੇ ਇਹੋ ਜਿਹੇ ਧਰਮ ਦੀ ਬੇਅਦਬੀ ਹੋ ਸਕਦੀ ਹੈਗੀ ਹੈ ਕਰਨ ਵਾਲੇ ਲਈ ਵੀ ਅਤੇ ਜਿਨ੍ਹਾਂ ਦੇ ਨਾਲ ਹੋ ਰਹੀ ਆ ਉਹਨਾਂ ਨੂੰ ਵੀ ਇਸ ਚੀਜ਼ ਦੇ ਉੱਤੇ ਸੋਚਣਾ ਚਾਹੀਦਾ ਹੈਗਾ ਕਿ ਜੀ ਧਰਮ ਸਾਡੇ ਦੇ ਨਾਲ ਕੀ ਹੋ ਰਿਹਾ। ਸਭ ਤੋਂ ਪਹਿਲੇ ਸਰਕਾਰ ਨੂੰ ਇਸ ਦੇ ਲਈ ਸਖ਼ਤ ਕਾਨੂੰਨ ਬਣਾਉਣੇ ਚਾਹੀਦੇ ਨੇ, ਪੁਲਿਸ ਨੂੰ ਚਾਹੀਦਾ ਹੈਗਾ ਕਿ ਜੀ ਇਮੀਡੀਏਟਲੀ ਜਿਹੜਾ ਹੈਗਾ ਕੇਸ ਤਿਆਰ ਕਰਕੇ ਕੋਰਟ ਦੇ ਵਿੱਚ ਲਿਜਾਇਆ ਜਾਵੇ। ਕੋਰਟ ਵੀ ਫਾਸਟ ਟਰੈਕ ਕੋਰਟਸ ਹੋਣੀਆਂ ਚਾਹੀਦੀਆਂ ਨੇ ਜਿਹਦੇ ਵਿੱਚ 2 ਜਾਂ 3 ਵਾਰੀ ਦੇ ਵਿੱਚ, ਮੈਂ ਨਹੀਂ ਕਹੂੰਗੀ ਕਿ ਇਹੋ ਜਿਹੇ ਮੁਜਰਿਮਾਂ ਨੂੰ ਜਿਹੜਾ ਹੈਗਾ ਕੋਈ ਵੀ 7 ਸਾਲ ਦੀ ਕੈਦ 5 ਸਾਲ ਦੀ ਕੈਦ ਨਹੀਂ, ਇਹੋ ਜਿਹੇ ਕ੍ਰਾਈਮ ਦੇ ਲਈ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮੌਤ ਦਾ ਡਰ ਜਿਹੜਾ ਹੈਗਾ ਉਹ ਇਸ ਤਰ੍ਹਾਂ ਦੇ ਕ੍ਰਾਈਮ ਨੂੰ ਰੋਕ ਸਕਦਾ, ਚਾਹੇ ਉਹ ਰੇਪਿਸਟ ਹੈ ਜਾਂ ਚਾਹੇ ਉਹ ਸਾਡੇ ਗੁਰੂਆਂ ਦੀ ਬੇਅਦਬੀ ਕਰਨ ਵਾਲਾ ਕਾਤਿਲ ਹੈਗਾ। ਇਹ ਲੋਕ ਕਾਤਿਲ ਨੇ, ਇਹਨਾਂ ਨੂੰ ਹਰ ਹਾਲ ਸਖ਼ਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜੀ। ਇਹ ਦੇਸ਼ ਦੇ ਗਦਾਰ ਵੀ ਨੇ ਇਹ ਲੋਕ, ਅਤੇ ਗੁਰੂ ਸਾਹਿਬ ਨੇ ਜਦੋਂ ਧਰਮ ਚਲਾਇਆ ਸੀ ਅਤੇ ਉਹਨਾਂ ਨੇ ਇੱਕ ਗੱਲ ਕਹੀ ਸੀ, ਧਰਮ ਚਲਾਵਣ ਸੰਤੋ ਬਾਰਨ, ਅਤੇ ਨਾਲ ਫਿਰ ਉਹਨਾਂ ਨੇ ਇਹ ਵੀ ਕਹਿ ਦਿੱਤਾ ਸੀਗਾ ਜੇ ਕੋਈ ਕਿਸੇ ਵੀ ਤਰ੍ਹਾਂ ਦੀ ਪਰੰਪਰਾ ਨੂੰ ਉਲੰਘਣ ਕਰਦਾ, ਉਸ ਉਲੰਘਣ ਦੇ ਵਿੱਚ
ਸਿੱਖਾਂ ਦੇ ਵਿੱਚ ਫਿਰ ਉਹਨਾਂ ਨੇ ਪਨਿਸ਼ਮੈਂਟ ਦਾ ਇੱਕ ਕਾਨੂੰਨ ਵੀ ਪੈਦਾ ਕੀਤਾ ਸੀਗਾ ਕਿ ਇਹ ਸਿਸਟਮ ਚਾਹੁੰਦਾ ਕਿ ਸਿੱਖਾਂ ਦਾ ਜਿਹੜਾ ਗੁਰੂ ਸਾਹਿਬ ਦਾ ਦਿੱਤਾ ਹੋਇਆ ਪਨਿਸ਼ਮੈਂਟ ਦਾ ਕਾਨੂੰਨ ਹੈ ਸੋਧਾ ਲਾਉਣ ਵਾਲੀ ਰਕਮ ਸੋਧਾ ਲਾਉਣ ਵਾਲੀ ਜਿਹੜੀ ਹੈ ਪਿਰਤ ਉਹ ਸੁਰਜੀਤ ਹੋਵੇ ਜਾਂ ਉਸ ਨੂੰ ਰਿਵਾਈਵ ਕੀਤਾ ਜਾਏ ਜੇ ਸਿਸਟਮ ਦੇ ਹੱਥ ਖੜ੍ਹੇ ਨੇ ਤਾਂ ਫਿਰ ਇਹਦੇ ਉੱਤੇ ਵੀ ਗੌਰਮੈਂਟ ਤਵੱਜੋ ਕਰ ਲਵੇ ਕਿ ਕਿਉਂ ਕਈ ਵਾਰੀ ਸੋਧੇ ਲੱਗ ਜਾਂਦੇ ਨੇ ਔਰ ਸੋਧਾ ਉਦੋਂ ਹੀ ਲੱਗਦਾ ਜਦੋਂ ਜਬੇ ਬਾਨ ਲਾਗੇ ਤਬੇ ਰੋਸ ਜਾਗੇ ਵਾਲੀ ਗੱਲ ਆ ਜਾਂਦੀ ਹੈ ਜਾਂ ਹੱਥਾਂ ਬਾਜ ਕਰਾ ਰਿਹਾ ਵੈਰੀ ਹੋਏ ਨਾ ਮਿੱਤ ਇਹ ਵੀ ਗੁਰੂ ਸਾਹਿਬ ਨੇ ਕਿਹਾ ਸੀ ਅਤੇ ਨਾਲ ਇਹ ਵੀ ਕਿਹਾ ਸੀ ਚੂੰ ਕਰ ਅਸ ਹਮਾ ਹੀਲ ਅਤੇ ਦਰ ਗੁਰਸ਼ਤ ਹਲਾਲ ਅਸਤ ਵਰਦਨ ਬਾਦ ਸ਼ਮੀਰ ਦਸਤ ਕਿ ਸਰਕਾਰ ਇਸ ਗੱਲ 'ਤੇ ਜ਼ੋਰ ਦੇਵੇਗੀ ਇਸ ਗੱਲ ਨੂੰ ਸੋਚੇਗੀ ਨਹੀਂ ਤਾਂ ਸਿੱਖਾਂ ਦੀਆਂ ਆਪਣੀਆਂ ਰੋ ਰੀਤਾਂ ਨੇ ਆਪਣਾ ਕਾਨੂੰਨ ਹੈ ਉਹਦੇ ਮੁਤਾਬਕ ਫਿਰ ਜੇ ਗੁਰੂ ਸਾਹਿਬ ਨੇ ਕਈ ਮਸੰਦ ਸਾੜ ਦਿੱਤੇ ਸੀ ਜਿਨ੍ਹਾਂ ਨੇ ਕੁਕਰਮ ਕਰਨੇ ਸ਼ੁਰੂ ਕਰ ਦਿੱਤੇ ਸੀ ਤਾਂ ਇਹੋ ਜਿਹੇ ਜਿਹੜੇ ਮਸੰਦਾਂ ਦੀਆਂ ਔਲਾਦਾਂ ਨੇ ਉਹਨਾਂ ਦੇ ਉੱਤੇ ਵੀ ਗੁਰੂ ਸਾਹਿਬ ਦੀ ਦੱਸੀ ਪਰੰਪਰਾ ਦੇ ਮੁਤਾਬਕ ਜੇ ਕਾਰਵਾਈ ਹੋ ਜਾਂਦੀ ਹੈ ਤੇ ਫਿਰ ਨਾ ਸਿਸਟਮ ਨੂੰ ਆਪਤੀ ਹੋਣੀ ਚਾਹੀਦੀ ਹੈ ਨਾ ਸਰਕਾਰ ਨੂੰ ਆਪਤੀ ਹੋਣੀ ਚਾਹੀਦੀ ਹੈ। ਇੱਥੇ ਇੱਕ ਚੀਜ਼ ਮੈਂ ਵੀ ਕਹਿਣਾ ਚਾਹਾਂਗੀ, ਨਹੀਂ ਭੁੱਲਣਾ ਚਾਹੀਦਾ ਕਿ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਹੈਗਾ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਜਿਹੜਾ ਸੀਗਾ ਆਪਣੀ ਕੁਰਬਾਨੀ ਦਿੱਤੀ ਸੀਗੀ। ਨਹੀਂ ਭੁੱਲਣਾ ਚਾਹੀਦਾ ਭਾਈ ਘਨੱਈਆ ਜੀ ਦੀ ਸੇਵਾ ਨੂੰ, ਜਿਹੜੇ ਮੁਗਲਾਂ ਦੀ ਵੀ ਮਰਮ ਪੱਟੀ ਕਰਦੇ ਸੀ ਅਤੇ ਪਾਣੀ ਪਿਲਾਉਂਦੇ ਹੁੰਦੇ ਸੀਗੇ। ਨਹੀਂ ਭੁੱਲਣਾ ਚਾਹੀਦਾ ਸਿੱਖ ਧਰਮ ਦੇ ਉਹਨਾਂ ਸੇਵਾਦਾਰਾਂ ਨੂੰ, ਉਹਨਾਂ ਸਿੰਘਾਂ ਨੂੰ ਜਿਨ੍ਹਾਂ ਨੇ ਔਰਤਾਂ ਦੀ ਇੱਜ਼ਤਾਂ ਬਚਾਈਆਂ ਨੇ, ਆਪਣੀਆਂ ਜਾਨਾਂ ਦਿੱਤੀਆਂ, ਆਪਣੇ ਬੱਚਿਆਂ ਦੇ ਹਾਰ ਗਲਿਆਂ ਦੇ ਵਿੱਚ ਪਵਾਏ ਉਹਨਾਂ ਸਿੰਘਣੀਆਂ ਨੇ, ਉਹਨਾਂ ਨੇ ਸੇਵਾ ਕੀਤੀ, ਉਹਨਾਂ ਨੇ ਸਾਡੇ ਸਾਰੇ ਧਰਮਾਂ ਨੂੰ ਇੱਜ਼ਤ ਦਿੱਤੀ। ਚਾਰ ਦਰਵਾਜ਼ੇ ਦਰਬਾਰ ਸਾਹਿਬ ਦੇ ਇਸ ਚੀਜ਼ ਦਾ ਗਵਾਹ ਹੈਗੇ ਨੇ ਕਿ ਹਰ ਧਰਮ ਦੇ ਲਈ ਜਿਹੜਾ ਹੈਗਾ ਸਿੱਖ ਧਰਮ ਨੇ ਹਮੇਸ਼ਾ ਆਪਣੀਆਂ ਬਾਹਾਂ ਨੂੰ ਖੁੱਲ੍ਹਾ ਰੱਖਿਆ। ਅਤੇ ਸ਼ਰਮ ਆਉਣੀ ਚਾਹੀਦੀ ਹੈ ਕਿ ਜੀ ਅੱਜ ਉਸ ਸਿੱਖ ਧਰਮ ਦੇ ਜਿਹੜੇ ਸਾਡੇ ਹਾਜ਼ਰ ਹਜ਼ੂਰ ਸਾਡੇ ਜਾਗਦੀ ਜੋਤ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਕੀਤੀ ਜਾ ਰਹੀ ਹੈਗੀ ਹੈ, ਕਰਨ ਵਾਲਿਆਂ ਲਈ ਬਹੁਤ ਜ਼ਿਆਦਾ ਸ਼ਰਮ ਦੀ ਗੱਲ ਹੈਗੀ ਹੈ। ਅਤੇ ਸਰਕਾਰ ਲਈ ਵੀ ਇਸ ਚੀਜ਼ ਨੂੰ ਜਿਹੜਾ ਹੈਗਾ ਸ਼ਰਮਿੰਦਗੀ ਦੇ ਤੌਰ ਦੇ ਉੱਤੇ ਲੈ ਕੇ ਇਸ ਦੀ ਫਟਾਫਟ ਜਿਹੜੀ ਹੈਗੀ ਹੈ ਜਲਦੀ ਤੋਂ ਜਲਦੀ ਇਹਨਾਂ ਮੁਜਰਮਾਂ ਨੂੰ ਸਜ਼ਾ ਦੇਣੀ ਚਾਹੀਦੀ। ਰੰਗਰੇਟੇ ਗੁਰੂ ਦੇ ਬੇਟੇ ਉਹਨਾਂ ਦਾ ਇਤਿਹਾਸ ਜਿਹੜਾ ਹੈ ਉਹ ਕਦੀ ਨਹੀਂ ਭੁੱਲਣਾ ਚਾਹੀਦਾ, ਉਹਨਾਂ ਦੀ ਸਿੱਖ ਧਰਮ ਪ੍ਰਤੀ ਗੁਰੂਆਂ ਪ੍ਰਤੀ ਕੀਤੀ ਸੇਵਾ ਨੂੰ ਕਦੀ ਨਹੀਂ ਭੁੱਲਣਾ ਚਾਹੀਦਾ। ਇਸ ਚੀਜ਼ ਨੂੰ ਸਰਵਜਨਕ ਕਰਨ ਦੇ ਵਾਸਤੇ ਸ਼੍ਰੋਮਣੀ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਜਿਹੜੀਆਂ ਜਿਹੜੀਆਂ ਸੰਸਥਾਵਾਂ ਦੇਸ਼ ਵਿਦੇਸ਼ 'ਚ ਬੈਠੀਆਂ ਉਹਨਾਂ ਨੂੰ ਇਹ ਤਾਕੀਦ ਹੈ ਕਿ ਉਹ ਇੱਧਰ ਆਪਣਾ ਤਵੱਜੋ ਧਿਆਨ ਦੇਣ, ਯੋਗਦਾਨ ਪਾਉਣ, ਨਹੀਂ ਤਾਂ ਗੱਲ ਇੱਥੋਂ ਤੱਕ ਨਾ ਵੱਧ ਜਾਏ। ਬਈ ਚੀਜ਼ ਇਹ ਹੈ ਜਿਵੇਂ ਬਾਬਾ ਦੀਪ ਸਿੰਘ ਜੀ ਨੇ ਖੰਡਾ ਜਿਹੜਾ ਸੀਗਾ ਉਹਦੇ ਨਾਲ ਲੀਕ ਖਿੱਚ ਦਿੱਤੀ ਸੀ, ਜਿਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਇਤਿਹਾਸ ਵੀ ਗਵਾਹ ਹੈ ਕਿ ਜਿਨ੍ਹਾਂ ਨੇ ਗੁਰੂ ਨਾਲ ਪਿਆਰ ਕੀਤਾ ਉਹ ਫਿਰ ਇੱਧਰ ਆ ਜਾਣ ਅਤੇ ਦੂਜੇ ਜਿਹੜੇ ਨੇ ਚੱਲ ਜਾਣ। ਅਤੇ ਉਦੋਂ ਕੋਈ ਵੀ ਸਿੱਖ ਜਿਹੜਾ ਉਹ ਲੀਕ ਤੋਂ ਪਰੇ ਨਹੀਂ ਸੀ ਰਹਿ ਗਿਆ, ਸਾਰੇ ਲੀਕ ਪਾਰ ਕਰਕੇ ਲੜਨ ਵਾਸਤੇ ਤਿਆਰ ਹੋ ਗਏ ਸੀ। ਕਿਹਦੇ ਨਾਲ ਲੜਾਈ ਸੀ? ਜ਼ੁਲਮ ਨਾਲ। ਇਹ ਵੀ ਇੱਕ ਜ਼ੁਲਮ ਹੋ ਰਹੇ ਨੇ ਔਰ ਕੌਣ ਕਰ ਰਿਹਾ, ਕਿਹੜੀਆਂ ਸਰਕਾਰਾਂ ਨੇ ਕਰਾਏ ਨੇ, ਕਿਹੜੇ ਲੋਕ ਕਰਦੇ ਨੇ ਕਰਾਉਂਦੇ ਨੇ, ਇਹਦੇ ਉੱਤੇ ਸਰਕਾਰ ਜਿਹੜੀ ਹੈ ਵਾਈਟ ਪੇਪਰ ਲਿਆਵੇ ਔਰ ਇਹਦੇ ਉੱਤੇ ਆਪਣੀ ਗੱਲ ਕਹਿਣ ਦਾ ਯਤਨ ਕਰੇ। ਇਸ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਜੇ ਇਹ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਨਾਲ ਢਾਹ ਲੱਗਦੀ ਹੈ ਤਾਂ ਉਸ ਨੂੰ ਢਾਹ ਨੂੰ ਬਿਲਕੁਲ ਢਾਹ ਦਿੱਤਾ ਜਾਵੇ ਅਤੇ ਅੱਗੇ ਨਾ ਵਧਣ ਦਿੱਤਾ ਜਾਵੇ। ਗੱਲਾਂ ਇੰਨੀਆਂ ਕੁ ਕਰਦੇ ਹਾਂ ਤੁਹਾਡੇ ਨਾਲ ਅਤੇ ਨਾਲ ਕਰਦੇ ਹਾਂ ਸਤਿ ਸ਼੍ਰੀ ਅਕਾਲ। ਇਹ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸਬਸਕ੍ਰਾਈਬ ਕਰ ਦੇਣਾ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ ਅਤੇ ਆਪਣੇ ਵਿਚਾਰ ਵੀ ਸਾਂਝੇ ਕਰ ਦੇਣਾ ਤਾਂ ਕਿ ਤੁਹਾਡੀਆਂ ਗੱਲਾਂ ਜਿਹੜੀਆਂ ਸਰਕਾਰ ਤੱਕ ਪਹੁੰਚਦੀਆਂ ਰਹਿਣ। ਪਹੁੰਚਾ ਦਿੱਤੀਆਂ ਅਤੇ ਸਰਕਾਰ ਨੂੰ ਬੇਨਤੀ ਲਾ ਦਿੱਤੀ ਹੈ ਕਿ ਇਸ ਦੇਸ਼ ਦੀ ਏਕਤਾ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ ਨੂੰ ਕਾਇਮ ਰੱਖਣ ਦਾ ਯਤਨ ਕੀਤਾ ਜਾਵੇ। ਜੇ ਇਹ ਯਤਨ ਨਹੀਂ ਕਰ ਸਕਦੇ ਤਾਂ ਅਸਤੀਫੇ ਦੇ ਕੇ ਘਰਾਂ ਨੂੰ ਆ ਜਾਓ ਅਤੇ ਅੱਗੋਂ ਨਵੀਂ ਸਰਕਾਰ ਚੁਣ ਲੈਣਗੇ ਆਪਣੇ ਭਾਰਤ ਦੇ ਲੋਕ। ਬਿਲਕੁਲ, ਸਤਿ ਸ਼੍ਰੀ ਅਕਾਲ।